वाहेगुरु जी का खालसा वाहेगुरु जी की फतेह। परमात्मा की अरदास है कि तुसी हमेशा खुश रहो, तंदुरुस्त रहो, चढ़ दिया कलां दे विच रहो। सो सारे गुड मॉर्निंग जी। तो पंजाब दे विच ना बच्चों गुड मॉर्निंग जी, जिहड़े स्कूल नूं जा रहे हैं, क्योंकि उन्हां दा फ्रेंड है जिहड़ा करणवीर है साडा सपुत्र, अज सवेर दा चूं पू करी जांदा, उन्हूं समझ नहीं लग रही। वो चलिया स्कूल नूं, कहिंदा मैं कित्थे नूं चलिया, कहिंदा किहड़ा स्कूल, स्कूल ही भुल गया उह। फिर इन्हों हौली हौली करके याद कराया, याद कराने के बाद की गल्लां कीतियां वो थोड़े सामने दसणगे जी। हुण उहदियां मम्मियां लो जी तैयार हो रहे सत श्री अकाल जी। तो मेरा पुत इधर लगे वा, ये इंजॉय चाह नूं इंजॉय लगे वा कर। होर पई अंदर होर लेडी। हाँ जी भाई जी। ओ भाई जी स्कूल जाना जी? पर पस्तौल लेके जानी है जी। टोपी कहते मंगता दस। अच्छा तेरी फेवरेट है बस। सियाल का स्कूल उत्थी दिमाग फिट है जिदा है ना सिया। हाँ बिच जाके आया सियाल, थोड़ा टाइम बिच गया था। हाँ टोपी लेके जानी है सिर पर है, बेइज्जती खराब होती है। ओ नाले कहना जराबा भी छोटिया बड़िया हो गई तेरिया। चल छड कर हूँ न्याणे वाली गल, सियाणा हो गया तू हूं। अच्छा फिर अज स्कूल जाना, अज मैडम ने तेरे छित्र परेड करनी तेरी पूरी, अज क्योंकि तेरा काम कुम नहीं किया छुट्टिया का, जो करने आना सी सारे का सारा। हाँ क्या बनूगा जूड़ा तेरा बीगा, जूड़ा तेरा बींगा होया पे है। हैं क्या करूँगा तुम्हें, क्या बनाता परौंठा बना दी ये वास्ते? परौंठा बना है चलो कोई गल नहीं, जो करदा परमात्मा ठीक करदा। हां जो करदा कैमरे दे मूरे ल्यांदा चल सच्चाई सुनाउण वास्ते। हां मेरी गल तां सुन, मेरी गल तां सुन, इधर ते सारा को कोला फुले दिख जांदा। चल छड परे तेरे के ते गल करनी महापाप होया पे, बाहर कर लो जाओ। चंगा ओके बाय टाटा। चल भी करन सिंह ओके दी रिपोर्ट हो गई। हां तेनू छड, हां इहदा मास्क किथे तुसी हैगा किथे स्टैंडिंग वगैरह बा लियाओ, किथे चक के लियाओ। नहीं ये नहीं यूज करना, नहीं नहीं तू तो लिया मुड़े जाके। चल पहले दिन हुण छड्डण जाऊंगा मैं मोटरसाइकिल ते। लियाओ भी लियाओ, क्या कसर रह गई हुण? करणवीर नूं चलिया हुण छड्डण स्कूल। आज हो गया इहदा फर्स्ट डे, एन छड्ड दे अपनी रख दे रे। अनु मेरे को बड़ा बचा के खेल, निशाना ला मत, काफी चीज नु निशाना नहीं लाउणा। देखो सारो साक नु ला दे, ला दे ना। चल बस हुण करणवीर टाइम वेस्ट कर रहा चलो हाथ पड़ा दे चाहे लाट।
ਬਾਹਰੇ ਪਾ ਦੀ ਕਾਰਨ ਬਚਾ ਕੇ ਹੁਣ ਪਾਣੀ ਪੀਣਾ ਹੈ ਦੱਸ ਉੱਥੇ ਪਾਣੀ ਪੀ ਗਿਆ ਹੁਣ ਪਾਣੀ ਠੰਡਾ ਪਾਣੀ ਚੈੱਕ ਕਰਨਾ ਵੀ ਹੈਗਾ ਕਿ ਨਹੀਂ ਹੈਗਾ ਹੈ ਕਰਨਵੀਰ ਨੂੰ ਸਕੂਲ ਛੱਡ ਕੇ ਆ ਕੇ ਖੁਦ ਪ੍ਰਸ਼ਾਦਾ ਚੱਲਿਆ ਅਤੇ ਕੁੱਤੇ ਨੂੰ ਲੈ ਕੇ ਆਇਆ ਪ੍ਰਸ਼ਾਦਾ ਹੁਣ ਮੈਸੇਜ ਆ ਜਾਂਦੇ ਕਈ ਵਾਰ ਕੁੱਤੇ ਦੇ ਬਾਰੇ ਬਹੁਤ ਸਿਆਣੇ ਬੰਦੇ ਸਮਝਦੇ ਆਪਣੇ ਆਪ ਨੂੰ ਜਾਣੀ ਸਾਨੂੰ ਬੇਵਕੂਫ ਸਮਝਦੇ ਹੋਣਗੇ ਸ਼ਾਇਦ ਉਹ ਅਤੇ ਹੁਣ ਆਹ ਦੁੱਧ ਦੇ ਵਿੱਚ ਗੜਵੀ ਦੇ ਵਿੱਚ ਪ੍ਰਸ਼ਾਦਾ ਪਾ ਕੇ ਲੈ ਕੇ ਆਇਆ ਇਹਦੇ ਵਾਸਤੇ ਅਤੇ ਥੋੜ੍ਹਾ ਜਿਹਾ ਕੁ ਪਾਣੀ ਆਹ ਇਹਦੇ ਭਾਂਡੇ ਦੇ ਵਿੱਚ ਪਾ ਕੇ ਇਹਦੇ ਵਿੱਚ ਹੁਣ ਦੁੱਧ ਔਰ ਪ੍ਰਸ਼ਾਦਾ ਦੋਹੇ ਚੀਜ਼ਾਂ ਪਾ ਦੇਣੀਆਂ ਫੁੱਲ ਭਰ ਗਿਆ ਹੈ ਥੋੜ੍ਹਾ ਜਿਹਾ ਕੁ ਪਾਣੀ ਪਾਇਆ ਅਤੇ ਬਾਕੀ ਦੁੱਧ ਹੁਣ ਤੁਹਾਨੂੰ ਮੈਂ ਦੱਸਦਾ ਜੀ ਰੀਜਨ ਕਿਆ ਹੈ ਗਰਾਰੀ ਕਿੱਥੇ ਹੈ ਸਤਿ ਸ਼੍ਰੀ ਅਕਾਲ ਭਾਈ ਕਿੱਧਰ ਬੋਲਦੇ ਸਤਿ ਸ਼੍ਰੀ ਅਕਾਲ ਅੱਛਾ ਸਤਿ ਸ਼੍ਰੀ ਅਕਾਲ ਠੀਕ ਹੈ ਠੀਕ ਹੈ ਠੀਕ ਹੈ ਆਹ ਚੱਕ ਚਾਹ ਪਹਿਲਾਂ ਸੁਣੀ ਮਿੱਤਰੋ ਆ ਲਾ ਮੈਂ ਇਹਨੂੰ ਖਿਲਾ ਦੇਵਾਂ ਰੋਟੀ ਮਾੜੀ ਜੀ ਕਾ ਹਾਂ ਇਹ ਲੱਗਿਆ ਵਾ ਜੀ ਹੁਣ ਛਕਣ ਪਰ ਦਿੱਕਤ ਪਤਾ ਕਿੱਥੇ ਖੜ੍ਹੇ ਤੇ ਆਹ ਦੇਖਦਾ ਹੋਣਾ ਜੀ ਤੁਹਾਨੂੰ ਇੱਕ ਡੱਬਾ ਪਿਆ ਟਰੈਕਟਰ ਦੇ ਟਾਇਰ ਦੇ ਕੋਲ ਇਹ ਡੱਬੇ ਦੇ ਵਿੱਚ 24 ਘੰਟੇ ਪਾਣੀ ਰਹਿੰਦਾ ਪਰ ਜਦ ਇਹਦੇ ਕੋਲ ਕਰਦੇ ਨਾ ਡੱਬੇ ਨੂੰ ਚੱਕ ਚੱਕ ਕੇ ਮਾਰਦਾ ਆਲੇ ਦੁਆਲੇ ਹੈ ਨਾ ਅਤੇ ਇੱਕ ਭਾਈ ਸਾਹਿਬ ਕਹਿੰਦੇ ਤੇਰਾ ਚੈਨਲ ਸਬਸਕ੍ਰਾਈਬ ਕਰਤਾ ਫਲਾਣਾ ਕਰ ਦੇਣਾ ਢੇਮਕਾ ਕਰ ਦੇਣਾ ਇਹ ਕਰ ਦੇਣਾ ਵੋ ਕਰ ਦੇਣਾ ਕਰੀ ਜਾ ਯਾਰ ਜਦ ਕੁਛ ਪਤਾ ਨਹੀਂ ਹੁੰਦਾ ਐਵੇਂ ਤੁਸੀਂ ਕਮੈਂਟ ਕਰਕੇ ਕਿਸੇ ਨੂੰ ਝੂਠਾ ਸਾਬਤ ਕਰ ਦੇਣਾ ਹੈ ਨਾ ਇੰਨੇ ਬੰਦੇ 'ਚ ਤੁਸੀਂ ਬੇਇੱਜ਼ਤੀ ਕਰ ਦੇਣੀ ਬੰਦੇ ਦੀ ਉਹ ਗੱਲ ਠੀਕ ਨਹੀਂ ਲੱਗਦੀ ਮੈਨੂੰ ਸਾਨੂੰ ਪਤਾ ਇਹਦੇ ਥੱਲੇ ਗਿੱਲਾ ਰੱਖਦੇ ਹਾਂ ਦੁਪਹਿਰ ਦੋ ਵਾਰ ਤਿੰਨ ਵਾਰ ਇਹਨੂੰ ਨਲਾਉਂਦੇ ਵੀ ਹੈ ਸਾਡੀ ਡਿਊਟੀ ਹੈ ਯਾਰ ਉਹ ਹੈ ਨਾ ਕਈ ਵਾਰ ਵਾਧੂ ਬੋਲਣ ਦਾ ਗੁੱਸਾ ਆ ਜਾਂਦਾ ਇਸ ਗੱਲ 'ਤੇ ਫਾਲਤੂ ਤੋਂ ਹੀ ਮੈਸੇਜ ਪਤਾ ਨਹੀਂ ਤਾਂ ਵੀ ਤੇਰੇ ਕਰਕੇ ਚੈਨਲ ਚੱਲਦਾ ਯਾਰ ਨਾ ਦੇਖਿਆ ਕਰ ਜੇ ਤਾਂ ਨਹੀਂ ਦੇਖਣਾ ਹੈਗਾ ਸੋ ਸਾਡੀ ਡਿਊਟੀ ਬਣਦੀ ਅਸੀਂ ਜੇ ਜੀ ਰੱਖਿਆ ਤਾਂ ਉਹਦੀ ਪਾਲਣ ਪੋਛਣਾ ਅਸੀਂ ਕਰਦੇ ਹਾਂ ਠੀਕ ਹੈ ਨਾ ਦੁੱਧ ਦੇ ਨਾਲ ਅਗਲੇ ਨੂੰ ਰੋਟੀ ਦੇਈਦੀ ਹੈ ਦੋ ਟਾਈਮ ਕਾ ਤਿੰਨ ਟਾਈਮ ਉਹਦੇ ਬਾਅਦ ਵਿੱਚ ਪਾਣੀ ਆ ਤੁਸੀਂ ਦੇਖਦੇ ਹੁਣੇ ਨਾਲ ਆ ਪਾਣੀ ਦਾ ਨਿਸ਼ਾਨ ਦੇਖਦੇ ਹੁਣੇ ਤੁਸੀਂ ਖੜਨੇ ਦਾ ਪਾਣੀ ਨੜਾਈ ਦਾ ਇਹਨੂੰ ਸਪੈਸ਼ਲ ਇੱਥੇ ਬੰਨੇ ਹੁਣ ਜਦੋਂ ਮੈਂ ਨਹੀਂ ਹੁੰਦਾ ਚਲੋ ਘਰ ਦੇ ਆ ਕੇ ਜਦੋਂ ਮੈਂ ਹੁੰਦਾ ਮੈਂ ਨੜਾਉਂਦਾ ਇਹਨੂੰ ਜਾ ਕੇ ਸ਼ਾਵਰ ਦੇ ਥੱਲੇ ਅਤੇ ਜਦੋਂ ਹੁਣ ਘਰ ਦੇ ਹੁੰਦੇ ਘਰ ਦੇ ਇਹਨੂੰ ਨਹੀਂ ਖੋਲਦੇ ਹੈਗੇ ਉਹ ਉੱਥੇ ਸਿਰਫ ਟੂਟੀ ਵਾਲੇ ਪੈਪ ਗੱਲ ਇਹਨੂੰ ਨੜਾ ਦਿੰਦੇ ਹੈ ਯਾਰ ਇੱਕਣਾ ਨਹੀਂ ਕਹਿਣਾ ਚਾਹੀਦਾ ਹੈਗਾ ਬੰਦਿਆਂ ਨੂੰ ਹੈ ਨਾ ਮਤਲਬ ਸੋਚ ਸਮਝ ਕੇ ਬੋਲਣਾ ਚਾਹੀਦਾ ਸੋ ਜੇ ਆਹੀ ਮੈਂ ਹੁਣ ਇਹਦੇ ਕੋਲ ਨੂੰ ਕਰਕੇ ਰੱਖ ਦਿੰਦਾ ਨਾ ਇਹਨੇ ਮਾੜਾ ਜਿਹਾ ਪੈਰ ਕਰਾਂ ਕਰਕੇ ਔਰ ਸਾਰਾ ਕੁਝ ਡੋਲ ਦੇਣਾ ਤਾ ਹਾਲ ਬੱਚਾ ਯਾਰ ਉਹ ਨਹੀਂ ਸਮਝ ਹੈਗੀ ਉਹਨੂੰ ਗਰਮੀ ਤਾਂ ਸਾਨੂੰ ਵੀ ਦਿਖਦੀ ਜੇ ਸਾਨੂੰ ਗਰਮੀ 'ਚ ਅਸੀਂ ਪਾਣੀ ਗੱਲ ਪਾਣੀ ਪਾਣੀ ਪੀਂਦੇ ਹਾਂ ਅਸੀਂ ਘਰ ਦੇ ਵਿੱਚ ਠੰਡਾ ਪਾਣੀ ਤਾਂ ਸਾਨੂੰ ਪਤਾ ਵੀ ਜਾਨਵਰ ਨੂੰ ਵੀ ਜ਼ਰੂਰੀ ਚਾਹੀਦਾ ਸੋ ਅੱਗੇ ਤਾਂ ਧਿਆਨ ਰੱਖਿਆ ਕਰੋ ਯਾਰ ਦੂਜਿਆਂ ਨੂੰ ਸਿੱਖਿਆ ਦੇਣ ਦਿਓ ਉਹ ਢੰਗ ਗੱਲ ਦਿਓ ਉਹ ਧਮਕੀ ਨਾ ਦਿਓ ਗੱਲ ਮੈਂ ਚੈਨਲ ਅਨਸਬਸਕ੍ਰਾਈਬ ਕਰਤਾ ਮੈਂ ਤੇਰੇ 'ਚ ਨਹੀਂ ਦੇਖਣੀ ਵੀਡੀਓ ਨਹੀਂ ਦੇਖਣੀ ਚਲੋ ਜੇ ਇੱਕ ਤਾਂ ਨਹੀਂ ਦੇਖੂੰਗਾ ਕੋਈ ਦਿੱਕਤ ਨਹੀਂ ਹੈਗੀ ਜੇ ਤਾਂ ਅਸੀਂ ਭਾਈ ਇਹ ਕੰਜਰ ਕਿੱਦਾਂ ਦਿਖਾਉਂਦੇ ਹੋਏ ਫਿਰ ਤਾਂ ਹੈ ਵੀ ਗੱਲ ਤੁਸੀਂ ਦੇਖੀ ਔਲਾ ਆਹ ਦੇਖੋ ਉਹ ਪੈਰ ਮਾਰ ਕੇ ਇਹਨੇ ਹੁਣ ਡੋਲਤਾ ਐਕਣਾ ਕਰਦਾ ਇਹ ਜਿਹਦੇ ਜੀ ਕਰਦਾ ਆਪਣੇ ਹਿਸਾਬ ਪੈਰ ਜਿਹਾ ਮਾਰਨਾ ਬਸ ਉਹ ਕਰ ਲੈਣਾ ਇਹਨੇ ਕੋਲ ਬੈਠ ਕੇ ਖੜਾਈ ਦੇਣ ਸਾਰਾ ਕੁਝ ਚੱਟ ਕੇ ਇਹਦੇ ਭਾਂਡਾ ਖਾਣ ਦਾ ਜੁਦਾ ਪਾਣੀ ਵਾਲਾ ਜੁਦਾ ਇਹਦਾ ਇਹ ਰੱਖਤਾ ਹੁਣ ਇਹ ਨਾਲ ਦੀ ਨਾਲ ਧੋ ਕੇ ਵੀ ਰੱਖਣਾ ਹੈ ਆਪਣੇ ਭਾਂਡੇ ਨਹੀਂ ਧੋ ਹੁੰਦੇ ਹੈਗੇ ਕਈਆਂ 'ਤੇ ਚਲੋ ਬਣੇ ਰਹੋ ਵੀਡੀਓ ਦੇ ਨਾਲ ਕੁਛ ਹੋਰ ਵੀ ਦਿਖਾਉਂਦਾ ਹੁਣ ਸੱਚ ਬੋਲੂੰਗਾ ਝੂਠ ਨਹੀਂ ਬੋਲਦਾ ਅੱਜ ਇਹ ਕਹਿਣਾ ਬਾਈ ਮੈਨੂੰ 15 ਮਿੰਟ ਦੀ ਛੁੱਟੀ ਚਾਹੀਦੀ ਹੈ ਅਤੇ ਆਇਆ ਕਿੰਨੇ ਘੰਟਿਆਂ ਬਾਅਦ ਮੁੜ ਕੇ ਮੁੜ ਜਾਇਆ ਆਪੇ ਦੱਸੂਗਾ ਮੈਂ ਨਹੀਂ ਦੱਸਦਾ ਮੈਨੂੰ ਤਾਂ ਲੋੜ ਨਹੀਂ 3 ਵਜੇ ਲੱਗਭਗ ਕਿੰਨੇ ਵਜੇ ਜਾ ਕੇ 11 ਵਜੇ 11 ਨਹੀਂ 10:30 ਵਜੇ ਕਿਹਾ ਨਾ 11 ਚਲੋ ਹਾਂ ਬਸ ਲੱਗਭਗ ਆਹੋ 3:30 ਵਜੇ ਕਹਿੰਦਾ ਜੀ ਮੁੜ ਕੇ ਆਇਆ ਹੁਣ ਇਹਦੀ ਅੱਧੀ ਦਿਹਾੜੀ ਕੱਟਣੀ ਬਣਦੀ ਹੈ ਨਾ ਆਨਲਾਈਨ ਆਨਲਾਈਨ ਜ਼ਰੂਰ ਜੀ ਜ਼ਰੂਰ ਮੇਰੀ ਅੱਧੀ ਦਿਹਾੜੀ ਅੱਜ ਦੀ ਆ ਜੀ ਆਹ ਮੁੰਡੇ ਦੀ ਪੂਰੀ ਆ ਜੀ ਅੱਛਾ ਹਾਂਜੀ ਮੰਨ ਗਿਆ ਹੈ ਮੈਂ ਜ਼ਰੂਰ ਮੰਨਣਾ ਤਾਂ ਮੈਂ ਹੁਣ ਲੇਟ ਤਾਂ ਆਇਆ ਜੀ ਕੰਮ ਨਵੇੜਨੇ ਵਾਲੀ ਗੱਲ ਨਹੀਂ ਕਰਦਾ ਤੂੰ ਘਰ ਦੇ ਘਰ ਕਹਿੰਦੇ ਹੁੰਦੇ ਜੇ ਘਰ ਦੇ ਨੇੜੇ ਕੰਮ ਆ ਜਦ ਜੀ ਕਰਿਆ ਘਰਾਂ ਪੜ ਜਾਓ ਜਾ ਕੇ ਜਾਂ ਜੀ ਕਰਿਆ ਨੱਠੇ ਆਊਗਾ ਹੁਣ ਤਾਂ ਗਾਹਾਂ ਫਿਕਰ ਲੱਗ ਗਿਆ ਗਾਹਾਂ ਕੰਮ ਵੀ ਨਹੀਂ ਹੈਗਾ ਇੱਥੇ ਹੋਰ ਕੋਈ ਅੱਛਾ ਔਰ ਮੈਸੀ ਲੱਗਣਾ ਨਹੀਂ ਕੰਮ ਹੁਣ ਆ ਅੱਛਾ ਬਾਕੀ ਆ ਤਾਂ ਕੰਧ ਨਿਬੇੜਤੀ ਅੰਦਰਲੇ ਪਾਸੇ ਡਬਲ ਕੋਟ ਵੱਜਣਾ ਤਾਂ ਮਾਰਤਾ ਸਾਰੇ ਹੀ ਉਹ ਹਾਂ ਅੰਦਰ ਪਰਲੇ ਪਾਸੇ ਨੂੰ ਅੱਛਾ ਕੱਲ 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 ਦੀ ਦਿਹਾੜੀ ਕਿ ਪਰਸੋਂ ਦੀ ਹੋਰ ਲੱਗੂਗੀ ਕੱਲ ਦੀ ਜੇ ਗੇਟ ਗੂਟ ਕਰਨੇ ਫਿਰ ਪਰਸੋਂ ਦੀ ਨਹੀਂ ਕੱਲ ਦੀ ਅੱਛਾ ਯਾਨੀ ਕੱਲ ਦੇ ਕਾ ਸਰ ਜੂਗਾ ਕੰਮ ਹੈ ਨਾ
ਤੇ ਫਿਰ ਹੋਰ ਮੈਂ ਚੱਲਿਆ ਹੁਣ ਮਾੜਾ ਜਿਹਾ ਕਿਤੇ ਬਾਹਰ। ਠੀਕ ਹੈ ਜੀ, ਕੋਈ ਸੇਵਾ ਸੂਗਾ? ਬਸ ਤੁਸੀਂ ਮਿਲ ਕੇ ਜਾਣ ਲੱਗੇ, ਵਧੀਆ ਗੱਲ ਆ। ਕੀ ਗੱਲ ਆ? ਮਗਰ ਤੇ ਐਂ ਨਾ ਫੋਨ ਕਰੀ ਵੀ ਬਾਬੇ ਥੋੜੇ ਜਿਹੇ ਪੈਸੇ ਦੇ ਦੀ। ਓਹ ਮਾਰ ਜੀ ਹੁਣੇ ਦੇ ਜੋ ਫਿਰ ਜੇ ਲੰਬੇ ਲੰਬੇ ਰਮਜ ਲੰਬੇ ਸਮੇਂ ਦੇ ਚੱਲੇ ਆ ਫਿਰ ਮੇਰਾ ਮੇਰਾ ਚੱਕਰ ਆਇਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਬਈ, ਪਿਛਲੇ 2-2.5 ਸਾਲ ਤੋਂ ਮਿਸਤਰੀਆਂ ਨਾਲੇ ਬਾਹ ਹੈ, ਚਾਹੇ ਰੋਗਨ ਵਾਲਾ ਮਿਸਤਰੀ ਆ, ਚਾਹੇ ਹੋਰ ਮਿਸਤਰੀ ਆ, ਚਾਹੇ ਜਿਹੜੇ ਮਰਜ਼ੀ ਮਿਸਤਰੀ ਆ। ਮੈਨੂੰ ਪਤਾ ਵੀ ਸ਼ਾਮ ਨੂੰ ਫਿਰ ਜਾਣ ਲੱਗੇ ਮਾੜੇ ਜਿਹੇ ਪੈਸਿਆਂ ਦੀ ਗੱਲ ਕਰਦੇ ਹਾਂ, ਆਪਾਂ ਪਹਿਲਾਂ ਹੀ ਪੁੱਛ ਲਈਦਾ, ਪਹਿਲਾਂ ਵੀ ਹਿਸਾਬ ਕਿਤਾਬ ਕਰੇ ਆ, ਪੁੱਛ ਲਾ ਵੀ ਕਹਿ ਕੇ ਪੈਸੇ ਆਪ ਦਿੱਤੇ ਇਹਦੇ ਮੰਗਣ ਤੋਂ ਬਗੈਰ ਐਡਵਾਂਸ ਜੀ ਐਡਵਾਂਸ ਹੈ ਨਾ? ਤਾਂ ਠੀਕ ਆ, ਹੁਣ ਤੁਹਾਨੂੰ ਕਿੰਨੇ ਦੇ ਦੇਵਾਂ? ਹੁਣ ਮੈਨੂੰ 2000 ਦੀ 2000 ਰੁਪਏ ਦੇ ਦੇਵਾਂ, ਸਰ ਜੂਗਾ? ਹਾਂਜੀ, ਲਓ ਜੀ ਹੁਣ ਮੈਂ ਕੱਢ ਕੇ ਦਿੰਦਾ ਜੀ 2000 ਰੁਪਇਆ। ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।